ਗੁਰਬਾਣੀ ਰੱਬ ਦੇ ਜਨ, ਰੱਬ ਦੇ ਦਾਸ, ਰੱਬ ਦੇ ਸਿੱਖ, ਰੱਬ ਦੇ ਬੰਦੇ ਸ਼ਰਨ ਵਿੱਚ ਆਇਆ ਹੋਇਆ ਉਹਦੇ ਵਾਸਤੇ ਇੰਨੀਆਂ ਗਰੰਟੀਆਂ ਬਖਸ਼ਿਸ਼ ਕਰਦੀ ਹੈ। ਮਹਾਰਾਜ ਕਹਿੰਦੇ ਨੇ ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਰੱਬ ਉਹਦੀ ਹਰ ਗੱਲ, ਰੱਬ ਉਹਦੇ ਹਰ ਪੱਖ ਦਾ ਧਿਆਨ ਰੱਖਦਾ, ਉਹਨੂੰ ਹਰ ਪੱਖੋਂ ਬਚਾ ਕੇ ਰੱਖਦਾ। ਲੋੜ ਕੇਵਲ ਹੈ ਦਾਸ। ਮਹਾਰਾਜ ਕਹਿੰਦੇ ਨੇ ਬਿਰਤੀ ਕਦੇ ਨਾ ਹੋਵੇ ਜਨ ਕੀ ਕਪਾਸ, ਇੰਨਾ ਤਰੁੱਠਦਾ ਹੈ ਪਿਤਾ ਕਿਰਪਾਲ ਆਗਿਆ ਇਹ ਦੀਨੀ ਬਾਲਕ ਮੁੱਖ ਮੰਗੇ ਸੋ ਮੂਹਰੀਆਂ ਮੰਗੀਆਂ। ਜੋ ਮੰਗਦਾ, ਜੋ ਚਾਹੁੰਦਾ, ਇੱਥੋਂ ਤੱਕ ਮਹਾਰਾਜ ਕਹਿੰਦੇ ਨੇ ਮੇਰੀ ਮਨ ਦੀ ਭਗਤ ਛਡਾਵੇ, ਭਗਤਨ ਸਿਉਂ ਮਨ ਦੀ ਮੋਸੋ ਨਾ ਝੂਠ। ਇੰਨਾ ਸਤਿਕਾਰ ਆਪਣੇ ਤੋਂ ਵੀ ਅੱਗੇ ਲੈ ਜਾਂਦਾ, ਪਰ ਸ਼ਬਦ ਇੱਕੋ ਹੀ ਹੈ ਦਾਸ ਬਣ, ਉਹਦਾ ਜਨ ਬਣ, ਉਹਦਾ ਸੇਵਕ ਬਣ। ਸੋਈ ਸੇਵਕ ਜੋ ਸਤਿਗੁਰ ਸੇਵੈ ਚੱਲੈ ਸਤਿਗੁਰ ਭਾਏ, ਉਹਦੇ ਭਾਣੇ ਵਿੱਚ ਆਉਣਾ ਪੈਂਦਾ, ਉਹਦਾ ਹੁਕਮ ਮੰਨਣਾ ਪੈਂਦਾ। ਹੁਕਮ ਪਛਾਣੈ ਤਾਂ ਇੱਕੋ ਜਾਣੈ ਬੰਦਾ ਕਹੀ ਹੈ। ਐਵੇਂ ਬਾਹਲੀ ਕਿਰਿਆ ਕਰਕੇ ਅਸੀਂ ਆਖੀਏ ਵੀ ਅਸੀਂ ਉਹਦੇ ਦਾਸ ਹੋ ਗਏ, ਅਸੀਂ ਉਹਦੇ ਸਿੱਖ ਹੋ ਗਏ, ਅਸੀਂ ਉਹਦੇ ਜਨ ਬਣ ਗਏ। ਮਹਾਰਾਜ ਕਹਿੰਦੇ ਨੇ ਗੱਲਾਂ ਨਾਲ, ਇੱਕ ਫਿਰੇ ਹਨੇਰੇ ਕਰੇ ਗੱਲਾਂ, ਗੱਲੇ ਕੀ ਨੇ, ਗੱਲਾਂ ਨਾਲ ਦਾਸ ਨਹੀਂ ਬਣਿਆ ਜਾਂਦਾ। ਤਨ ਮਨ ਧਨ ਸਭ ਸੌਂਪ ਗੁਰੂ ਕੋ, ਹੁਕਮ ਮੰਨਿਆ ਭਾਈ ਆਪਣਾ ਆਪ ਵਾਰਨਾ ਪਏਗਾ, ਅਨਕੰਡੀਸ਼ਨਲ ਸਰੈਂਡਰ ਕਰਨਾ ਪਏਗਾ, ਤਾਂ ਦਾਸ, ਤਾਂ ਉਹਦੇ ਉਹਦੀ ਸ਼ਰਨ ਵਿੱਚ ਆਇਆ ਗਿਣਿਆ ਜਾਏਗਾ। ਤੇ ਜਿਹੜਾ ਬਣ ਗਿਆ ਉਹਦੇ ਵਾਸਤੇ ਫਿਰ ਇਹ ਸਾਰੀਆਂ ਗਰੰਟੀਆਂ ਲਾਗੂ ਹੋ ਜਾਂਦੀਆਂ, ਕਿਉਂਕਿ ਹਰ ਗਰੰਟੀ ਵਿੱਚ ਕੰਡੀਸ਼ਨ ਅਪਲਾਈ।
ਕੋਈ ਵੀ ਗਾਰੰਟੀ ਹੋਵੇ ਉੱਥੇ ਕੰਡੀਸ਼ਨਸ ਲੱਗੀ ਹੁੰਦੀ ਹੈ ਵੀ ਗਾਰੰਟੀ ਤਾਂ ਹੀ ਮਿਲੇਗੀ ਜੇ ਆ ਆ ਸ਼ਰਤਾਂ ਮੰਨੋਗੇ। ਇੱਥੇ ਇੱਕੋ ਹੀ ਸ਼ਰਤ ਹੈ, ਹੁਕਮ ਪਛਾਣ, ਅਨਕੰਡੀਸ਼ਨਲ ਸਰੈਂਡਰ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਸਵਾਲ ਨਹੀਂ, ਕੋਈ ਐਨਾਲਿਸਿਸ ਨਹੀਂ। ਜੋ ਤੂੰ ਕਰੇ ਸੋ ਸੱਚੇ ਭਲਾ। ਇੱਕ ਵਾਰੀ ਉਹਦੀ ਸ਼ਰਨ ਵਿੱਚ ਆ ਜਾਈਏ, ਫਿਰ ਮਹਾਰਾਜ ਕਹਿੰਦੇ ਨੇ ਕਾਈ ਬਾਤ ਨਾ ਰਹੀ ਆ ਪੂਰੀ, ਰਾ ਪਾਰ ਬ੍ਰਹਮ ਨਿਭਾਈ ਪੂਰੀ। ਉਹ ਫਿਰ ਪਾਰ ਬ੍ਰਹਮ ਜਿਹੜਾ ਪਰੇ ਤੋਂ ਪਰੇ ਬ੍ਰਹਮ ਹੈ, ਸਰਵ ਸ਼ਕਤੀਮਾਨ, ਸਰਵ ਵਿਆਪਕ, ਨਿਭਾਹੀ ਪੂਰੀ, ਤੋੜ ਤੱਕ ਨਿਭਾਉਂਦਾ ਹੈ। ਉਹਦੀ ਦੋਸਤੀ ਫਿਰ ਕਿਤੇ ਰੁਕਦੀ ਨਹੀਂ, ਉਹ ਮਗਰੋਂ ਹੋਰ ਸ਼ਰਤਾਂ ਨਹੀਂ ਲਾਉਂਦਾ, ਕੋਈ ਸ਼ਰਤ ਹੈ। ਫਿਰ ਤਾਂ ਜੋ ਗੁਰਮੁਖ ਆਖੇ, ਜੋ ਇਹ ਜੀਵਾਤਮਾ ਆਖੇ ਮੰਨਦਾ ਹੈ। ਇਹਨੀਆਂ ਪਰ ਆਪਣੀ ਦੋਸਤੀ ਕਦੇ ਨਹੀਂ ਤੋੜਦਾ, ਅਖੀਰ ਤੱਕ ਨਿਭਾ। ਪਾਰ ਬ੍ਰਹਮ ਨਿਭਾਗੀ ਪੂਰੀ, ਕਾਈ ਬਾਤ ਨਾ ਰਹੀ ਆ ਪੂਰੀ। ਪੂਰੀ ਕਹਿੰਦੇ ਨੇ ਪੂਰਾ, ਕਮੀ, ਸ਼ੋਰਟੇਜ, ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦੀ, ਕਿਸੇ ਗੱਲ, ਕਿਉਂਕਿ ਸਮਰੱਥ ਉਹਦੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ, ਅਤੁੱਟ ਭੰਡਾਰੇ ਹਰ ਚੀਜ਼। ਔਰ ਜੋ ਕਿਛ ਪਾਇਆ ਸੋ ਏਕਾ ਵਾਰ, ਉਹ ਮੁੱਕਣ ਵਾਲੇ ਨਹੀਂ, ਅਤੁੱਟ ਨਾ ਤੁਰਟਣ ਵਾਲੇ। ਫਿਰ ਦਿਆਲੂ ਬਣੇ, ਕਿਰਪਾਲੂ ਬਣੇ, ਫਿਰ ਸੱਚੇ। ਪਾਰ ਬ੍ਰਹਮ ਨਿਭਾਹੀ ਪੂਰੀ, ਕਾਈ ਬਾਤ ਨਾ ਰਹੀ ਆ ਪੂਰੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ। ਕਿਹਨੂੰ? ਜਿਹੜਾ ਦਾਸ। ਲੋੜ ਹੈ ਸਿਰਫ, ਜ਼ਰੂਰਤ ਹੈ ਸਿਰਫ ਦਾਸ ਬਣ। ਗੁਰ ਚਰਨ ਲਾਏ ਨਿਸਤਾਰੇ, ਉਹ ਆਪਣੇ ਸ਼ਬਦ ਨਾਲ ਜੋੜ ਲੈਂਦਾ ਤੇ ਇਹ ਭਵ ਸਾਗਰ ਪਾਰ ਉਤਾਰ ਦਿੰਦਾ। ਇਹੀ ਸਾਡਾ ਉਦੇਸ਼, ਦਾਸ ਬਣ ਕੇ ਹੋਏਗਾ। ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ। ਬਸ ਹੱਥ ਜੋੜ ਕੇ ਬੇਨਤੀ ਕਰਨੀ, ਅਨਕੰਡੀਸ਼ਨ ਕੰਡੀਸ਼ਨਲ ਸਰੈਂਡਰ ਕਰਨਾ ਗੁਰੂ ਅੱਗੇ, ਵੀ ਗੁਰੂ ਤੂੰ ਜੋ ਕਹੇਗਾ, ਤੂੰ ਜੋ ਕਰੇਗਾ ਮੈਨੂੰ ਪ੍ਰਵਾਨ। ਮਨ ਨੇ ਗੁਰੂ ਦੇ ਅੱਗੇ ਨਿਆਉਣਾ ਹੈ, ਗਾਰੰਟੀ ਦੇ ਰਹੇ। ਗੁਰ ਚਰਨ ਲਾਏ ਨਿਸਤਾਰੇ, ਤੋੜ ਤੱਕ ਦੋਸਤੀ ਨਿਭਾਏਗਾ, ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦੇਗਾ, ਆਪਣੇ ਸ਼ਬਦ ਨਾਲ ਜੁੜ ਕੇ ਇਹ ਭਵ ਸਾਗਰ ਪਾਰ ਉਤਾਰ ਦੇਗਾ। ਹਰ ਹਰ ਨਾਮ ਸਵਾਰੇ, ਆਪਣੇ ਸ਼ਬਦ ਨਾਲ ਹਰ ਵੇਲੇ ਜੋੜੀ ਰੱਖੇਗਾ ਤੇ ਇਸੇ ਸ਼ਬਦ ਦੇ ਵੇੜੇ ਵਿੱਚ ਪਾਰ ਲਗਾ ਦੇ। ਏਡੀ ਵੱਡੀ ਗੱਲ ਹੁੰਦੀ, ਸ਼ਰਤ ਆਪਣੇ ਦਾਸ ਕਾ ਸਦਾ ਰੱਖੋ। ਬੋਡੀ ਗਾਰਡ ਬਣਨ ਨੂੰ ਤਿਆਰ ਹੈ, ਫੋਰਐਵਰ ਫੋਰਐਵਰ ਸਦਾ ਰੱਖੋ। ਕਰ ਕਿਰਪਾ ਆਪਣੇ ਘਰ ਰਾਖੇ, ਕਿਰਪਾ ਕਰਦਾ ਮਿਹਰ ਕਰਦਾ ਆਪਣਾ ਕਰਕੇ, ਆਪਣਾ ਸਮਝ ਕੇ ਉਹਨੂੰ ਰੱਖ ਲੈ, ਆਪਣੀ ਗੋਦ ਚ ਬਿਠਾ ਲੈ, ਆਪਣੇ ਸਿਕਿਉਰਿਟੀ ਕਵਰ ਵਿੱਚ ਉਹਨੂੰ ਰੱਖਦਾ। ਕਿਵੇਂ? ਮਾਤ ਪਿਤਾ ਜਿਉਂ ਪਾਲਾ, ਜਿਵੇਂ ਮਾਤਾ ਪਿਤਾ ਆਪਣੇ ਬੱਚੇ ਨੂੰ ਪਾਲਦੇ ਹਨ, ਇਸ ਤਰ੍ਹਾਂ ਉਹ ਮਾਤਾ ਪਿਤਾ ਬਣ ਕੇ ਸਾਨੂੰ ਪਾਲੇਗਾ, ਸਾਰਾ ਜੀਵਨ ਪਾਲੇਗਾ।
ਅਖੀਰ ਤੱਕ ਸਾਡੇ ਨਾਲ ਪਿਆਰ ਨਿਭਾਏਗਾ, ਸੱਚਾ ਪਿਆਰ, ਔਰ ਹਰ ਤਰ੍ਹਾਂ ਨਾਲ ਸਾਡੀ ਰੱਖਿਆ ਕਰੇਗਾ, ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦੇਗਾ। ਕਿਆ ਕਮਾਲ ਦੀਆਂ ਗ੍ਰੰਥੀਆਂ! ਪਰ ਅਸੀਂ ਲਾਭ ਨਹੀਂ ਉਠਾਉਂਦੇ, ਕਈਆਂ ਨੂੰ ਗਰੰਟੀ ਲੈਣੀ ਨਹੀਂ ਆਉਂਦੀ ਕਿਉਂਕਿ ਸ਼ਰਤ ਮੰਨਣ ਤੋਂ ਡਰ ਜਾਂਦੇ। ਜਿਹੜੇ ਸ਼ਰਤ ਮੰਨ ਲੈਂਦੇ ਗਾਰੰਟੀ ਦਾ ਪੂਰਾ ਲਾਭ ਉਠਾਉਂਦੇ। ਮਹਾਰਾਜ ਬਖਸ਼ਿਸ਼ ਕਰ ਰਹੇ, ਆਪਣੇ ਦਾਸ ਕਾ ਸਦਾ ਰਖਵਾਲਾ, ਕਰ ਕਿਰਪਾ ਆਪਣੇ ਘਰ ਰਾਖੇ ਜਿਉਂ ਮਾਤ ਪਿਤਾ, ਮਾਤ ਪਿਤਾ ਜਿਉਂ ਪਾਲ। ਜਿਵੇਂ ਮਾਤਾ ਪਿਤਾ ਆਪਣੇ ਬੱਚੇ ਨੂੰ ਪਾਲਦੇ ਹਨ, ਇਸੇ ਤਰ੍ਹਾਂ ਉਹ ਪਰਮਾਤਮਾ ਆਪਣੇ ਦਾਸਾਂ ਦੀ ਪ੍ਰਤ ਪਾਲਣਾ ਕਰਦਾ ਹੈ ਔਰ ਅਖੀਰ ਤੱਕ ਕਰਦਾ ਹੈ। ਫਿਰ ਅੱਗੇ ਕੋਈ ਸ਼ਰਤ ਨਹੀਂ ਲਾਉਂਦਾ, ਸਾਰੀਆਂ ਗੱਲਾਂ ਮੰਨਦਾ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦਿੰਦਾ, ਬਾਡੀ ਗਾਰਡ ਬਣ ਕੇ, ਕਵਚ ਬਣ ਕੇ ਰਹਿੰਦਾ ਹੈ, ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਹੁੰਦੀ, ਮਹਿਸੂਸ ਹੀ ਨਹੀਂ, ਸਾਰਾ ਜੀਵਨ ਆਨੰਦਮਈ ਹੋ ਜਾਂਦਾ ਹੈ, ਖੇੜੇ ਖੁਸ਼ੀ ਵਿੱਚ ਵੀ ਦਿੰਦਾ, ਅਡੋਲ ਅਵਸਥਾ ਵਿੱਚ ਵੀ ਦਿੰਦਾ। ਇਤਨੀਆਂ ਗਰੰਟੀਆਂ, ਅਸੀਂ ਫਿਰ ਲਾਭ ਨਹੀਂ ਉਠਾਉਂਦੇ। ਆਓ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਇਹਨਾਂ ਗਰੰਟੀਆਂ ਨੂੰ ਦ੍ਰਿੜ ਕਰ ਲਈਏ ਅਤੇ ਫਿਰ ਜੋ ਮਹਾਰਾਜ ਕਹਿੰਦੇ ਉਹਦੇ ਦਾਸ ਬਣ ਜਾਈਏ ਅਤੇ ਸਾਰੀਆਂ ਗਰੰਟੀਆਂ ਦਾ ਲਾਭ ਉਠਾਈਏ। ਸਭ ਤੋਂ ਵੱਡਾ ਲਾਭ ਕੀ? ਗੁਰਚਰਨ ਲਾਏ ਨਿਸਤਾਰੇ, ਇਹ ਭਵ ਸਾਗਰ ਪਾਰ ਉਤਾਰ ਦੇਗਾ। ਇਹ ਤੋਂ ਜ਼ਿਆਦਾ ਹੋਰ ਕੀ ਚਾਹੀਦਾ? ਜੀਵਨ ਦਾ ਮਨੋਰਥ ਮਿਲ ਜਾਏ, ਹੋਰ ਕੀ ਚਾਹੀਦਾ? ਦੁਨੀਆਦਾਰੀ ਵਿੱਚ ਵੀ ਸਭ ਕੁਝ ਮਿਲ ਰਿਹਾ, ਇਹ ਅਖੀਰਲਾ ਮਨੋਰਥ ਵੀ ਮਿਲਿਆ। ਇਹ ਲੋਕ ਸੁਖੀਏ ਪਰ ਲੋਕ ਸੋਝੇ, ਦੋਵੇਂ ਕੰਮ ਹੋ ਜਾਏ। ਕੰਮ ਹੀ ਕੋਈ ਕਰਨਾ ਹੈ, ਦਾਸ ਇਹ ਦ੍ਰਿੜਤਾ ਲਾਈਏ। ਬਾਰ ਬਾਰ ਦੇ ਅਭਿਆਸ ਨੇ ਇਹ ਦ੍ਰਿੜਤਾ ਲੈਣੀ ਹੈ ਕਿ ਆਪਣੇ ਦਾਸ ਦਾ ਸਦਾ ਰਖਵਾਲਾ, ਕਰ ਕਿਰਪਾ ਆਪਣੇ ਘਰ ਰਾਖੇ, ਮਾਤ ਪਿਤਾ ਜਿਉਂ ਪਾਲ। ਆਪਣੇ ਦਾਸ ਕਾ ਸਦਾ ਰਖਵਾਲਾ, ਆਪਣੇ ਦਾਸ ਕਾ ਸਦਾ ਰਖਵਾਲਾ, ਕਰ ਕਿਰਪਾ ਆਪਣੇ ਘਰ ਰਾਖੇ, ਮਾਤ ਪਿਤਾ ਜਿਉਂ ਪਾਲ। ਕਰ ਕਿਰਪਾ ਆਪਣੇ ਘਰ ਰਾਖੇ, ਮਾਤ ਪਿਤਾ ਜਿਉਂ ਪਾਲ। ਕਰ ਕਿਰਪਾ ਆਪਣੇ ਘਰ ਰਾਖੇ, ਮਾਤ ਪਿਤਾ ਜਿਉਂ ਪਾਲ। ਪਾਰ ਬ੍ਰਹਮ ਨੇ ਵਾਹਿਗੁਰੂ ਪੂਰੇ, ਪਾਰ ਬ੍ਰਹਮ ਨੇ ਵਾਹਿਗੁਰੂ, ਕਾਈ ਬਾਤ ਨਾ ਰਹੀ ਬਾਤ ਨਾ ਰਹੀ, ਕਾਈ ਬਾਤ ਨਾ ਰਹੀ। ਪਾਰ ਬ੍ਰਹਮ ਨੇ ਵਾਹੇ ਪੂਰੇ, ਪਾਰ ਬ੍ਰਹਮ ਨੇ ਵਾਹੇ, ਕਾਈ ਬਾਤ ਨਾ ਰਹੀ। ਚਰਨ ਲਾਏ ਨਿਸ ਤਾਰੇ ਕੋਲ, ਚਰਨ ਲਾਏ ਗੁਰ ਚਰਨ
कृपा
ਆਏ ਸਾਡੇ ਤੇ ਹੇ ਅੰਤਰਜਾਮੀ ਕਿਰਪਾ ਕਰ
ਤੇ ਸਾਨੂੰ ਆਪਣਾ ਬਣਾ ਲੈ, ਸਾਡੇ ਤੇ ਵੀ ਉਹ ਬਖਸ਼ਿਸ਼ ਕਰ ਜੋ ਤੂੰ ਬਾਕੀਆਂ ਤੇ ਕਰਦਾ ਹੈ। ਜਿਹੜੇ ਤੇਰੀ ਸ਼ਰਨ ਚ ਆ ਜਾਂਦੇ ਹਨ ਆ ਉੱਤੇ ਜਿੰਨੀਆਂ ਗਰੰਟੀਆਂ ਤੂੰ ਬਖਸ਼ਿਸ਼ ਕੀਤੀਆਂ, ਹੇ ਪ੍ਰਭੂ ਅਸੀਂ ਵੀ ਤੇਰੀ ਸ਼ਰਨ ਆਏ, ਸਾਡੇ ਤੇ ਵੀ ਕਿਰਪਾ ਕਰ ਤੇ ਸਾਨੂੰ ਆਪਣਾ ਆਪਣੇ ਦਾਸ ਕਾ ਸਦਾ ਰਖਵਾਲਾ, ਕਰ ਕਿਰਪਾ ਆਪਣੇ ਕਰ ਰਾਖੇ ਮਾਤਾ ਜਪਾਨ, ਕਰ ਕਿਰਪਾ ਹਰ ਦਰਸ਼ਨ ਪ੍ਰਾਣ ਆਧਾਰ
सेवक की ओढ़क निभही प्रीत जीवक साहिब से जीवत साहिब से अपना चलते राखे कार तिरपान्तर जानी दास नानक सरण स्वामी कार वाहेगुरु जी का खालसा वाहेगुरु जी की फतेह।